वेलकम है जी थोड़ा मेरे एक होर नवे ब्लॉग च। हुण मैं जा रहा सनी को। सनी का लग गया अपना यूके का वर्क परमिट, आपा ही लगवा के दिता। फिर उन्होंने मैं मिला जाके सनी ना, जे मेरे पुराने ब्लॉग देखते हैं वो तो सनी को जानते हो, तो जे नवे सबसक्राइबर आ नहीं जानते होने। तो हूँ मैं सनी ना मिला, अपना बहुत पुराना यार आ। बाकी बहुत दिन बाद गड्डी अच्छ अपने को आई आ, ये आप दिखती है सैल्फ ड्राइव पर। अगर किसी ने कोई भी कार सैल्फ ड्राइव पर चाहिए है तो अपना बिजनेस आ कारा का भी सैल्फ ड्राइव पर देने। स्कॉर्पियो, BMW, ग्लेंजा, स्विफ्ट, A2Z कोई भी कार चाहिए, GU वैगन सारिया मिल रही है थोनों। मैं डिस्क्रिप्शन लिंक दे दूँगा इंस्टाग्राम का अपने का, तो जाके मैसेज कर लियो, एक नंबर दे दूंगा वो तुम कॉल कर सकते हो, पर नंबर मेरा नहीं, वो मेरे ऑफिस का नंबर आ। सर प्लैन हो गया जी थोड़ा जहा चेंज, मैं सनी को गया नहीं, पटियाले तो आता सनी को जाना सी, सनी को गया नहीं क्योंकि मैं अमृत का फोन आ गया सी, असं चलें जयपुर बस। तो हूँ मैं पिंड आ गया सी, कपड़े कुपड़े चक के आप उधर नू जाना, फिर बरनाले उन्होंने हंडियाए आप आउटलैट च मिल लेंगे सनी नू, तो उतो मिल के फिर रातों रात अज आप पहुँच जाएंगे जयपुर। बूट मिले थे जनाब ने अही मारती टहर साफ हो जाए गए, तो वेख दे साफ होंगे खराब होंगे, नहीं 10,000 गया बी होगी। असि ले लिया हिल बस आ दुकान का नाम मूनसान बदल नाला गा छेती दो दिन बाद वेखो दो दिन बाद की होंदा ते असी चलिया कि चलिया जयपुर जाइए, जयपुर तो बी माउंट आबू जाना उदू बाद पता नहीं पूरा राजस्थान अभी कितने कितने घूम आना। आज जवाक सारा समान कढ़ा लग गया जैसलमेर चैन अपनी फेवरेट चीजा एक दो तीन चार पांच छे दस लिया ने बाकी बाई दे जीरो कर दे जो जीरो 2,800 ही पाया पहला पाया 500 का, हम सीधा देख दे कि टैंकी खाली होंगी कितने किलोमीटर चल गए। दिखाने लग गई 720 किलोमीटर की, पर 550 चलूगी बाई जी ने जाना 120, 130, 140, 150 है ना। लो भी असं पहुँच गए राजा जी ढाबा से। डैम्पर किन्ने किलोमीटर कट गया? 200। मैं तो सुता पाया तेन मेरी अखा से पता लग ही जाना। खड़ा बाई लार्स देख लो डैम्पर आ लै चल दे ब्रो, पहुँच जाएंगे परसों तक है। देखो तेरे जेटा टायर है सारे होटल बंद सी, एक होटल ही खुला सी पूरे जयपुर गा था, अखा साडी नहीं था, फिर भी असि 9-10 बजे उठा था। हेलो गाइस, अज है दूजा दिन, दूजे दिन च कितनी तरीक है 20 तरीक, तो असी उठ खड़े टाइम हो गए 10:30, रात 4 बजे सुते से, हम असं चले और जयपुर के किले देख। तो किले के मैं ना फिर भुल गया, एक तो जयगढ़ जयगढ़ ज्यादा, एक पानी महल, एक हवा महल, जल महल जल पानी महल ही वही पंजाबी। तो इधर साढ़े बंदे रेडी हो गए सारे, हम आप चलते पै रहे हॉल 108 रुपये देख के पेट्रोल का रेट क्यों भाई, श्री गंगानगर 120 रुपये आ। राजस्थान सब तो अमीर लोगों का शहर की फील हो रहा भाई, वधिया 108 रुपये पेट्रोल बड़ा महंगा हो गया, हले 120 भी होगा अगे अगे जाके। भाई गड्डी चल गई अपनी 531 किलोमीटर, तो इन्ना तेल ही खाता सी इन्हें, देखते आप कि पैंता फुल कराई सी पिंडों। भाई तेल पै गया पूरा 2700 कर दो, 2700 पूरा 2700 कर दो, और पा डाल दो इतना डलता डाल दो, 2700 का कर दो पूरा। गाई 25 लीटर पै गया, तो 25 लीटर चली है 531 किलोमीटर, एवरेज हूँ आप ही कट लो। असं पहुँच गए जलमहल, तो जलमहल मैं बेचना गा करके लास्ट बार वेखना है भाई, तो भैने ने लेने आह
ਕੀ ਲੈਣਾ ਅੰਗੂਰ ਲੈਣੇ ਆ ਬਾਈ ਨੇ ਪੱਥਰ ਦੇ ਇੱਕ ਅਸੀਂ ਆ ਲੈਣਾ ਪੱਥਰ ਦਾ ਇਹ ਬਾਹਰ ਲੈ ਕੇ ਜਾਣੇ ਆ ਹਾਂਜੀ ਬਾਹਰ ਲੈ ਕੇ ਜਾਣੇ ਵਿੱਚ ਭੈਣੇ ਨੇ ਉਹ ਕੁੱਟਿਆ ਕਰਦੀਆਂ ਲੈ ਜੀਆਂ ਲੋ ਬਾਈ ਧਿਆਨ ਨਾਲ ਵੇਖ ਲਓ ਹਾਏ ਆ ਜਲ ਮਹਿਲ ਆਸੇ ਪਾਸੇ ਪਹਾੜ ਤੇ ਮੈਂ ਹੁਣ ਵਾਈਡ ਕਰਕੇ ਦਿਖਾਉਣਾ ਮਾਰਕੀਟ ਉਹ ਕਿੰਨਾ ਸੋਹਣਾ ਮਹਿਲ ਆ ਤੇ ਆਹ ਵੀ ਦੇਖ ਲਓ ਹੁਣ ਕਿੰਨਾ ਗੰਦਾ ਥਾਂ ਕਿਉਂ ਬਾਈ ਕੀ ਫੀਲ ਹੁੰਦਾ ਤੈਨੂੰ ਇੱਥੇ ਆ ਕੇ ਬਾਕੀ ਤੇ ਸਾਰੇ ਕੋ ਸੋਹਣਾ ਵਾ ਹਾਂ ਪਰ ਕਮ ਸੇ ਕਮ ਮਾਤ ਸਾਫ ਕਰ ਸਕਦੇ ਸਹੀ ਗੱਲ ਆ ਰਾਜਸਥਾਨ ਦੀ ਸਰਕਾਰ ਨੂੰ ਇੰਨਾ ਕੁ ਤਾਂ ਚਾਹੀਦਾ ਵੀ ਜਿੱਥੇ ਇੰਨੇ ਲੋਕ ਆਉਂਦੇ ਆ ਵੀ ਉੱਥੇ ਆਹ ਚੀਜ਼ ਦੀ ਸਫਾਈ ਰੱਖੀ ਜਾਵੇ ਸਾਡੇ ਪਿੰਡ ਦੇ ਸੱਪੜ ਨਾਲ ਵੀ ਭੈੜਾ ਹੈਗਾ ਇਹ ਗੋਰੇ ਆ ਕੇ ਕੀ ਫੀਲ ਕਰਦੇ ਹੋਣਗੇ ਵੀ ਕੀ ਆ ਇਹ ਉਹਨਾਂ ਦੀ ਤਾਂ ਸੜਕਾਂ ਵੀ ਆ ਸਾਫ ਹੁੰਦੀਆਂ ਜਿੱਦਾਂ ਇੰਸਟਾਗ੍ਰਾਮ ਤੇ ਦੇਖਦੇ ਨਹੀਂ ਹੁੰਦੇ ਰਿਐਲਿਟੀ ਵਰਸਸ ਇੰਸਟਾਗ੍ਰਾਮ ਹਾਂ ਉਹ ਆ ਚੀਜ਼ ਹੋਈ ਵੀ ਆ ਸਹੀ ਗੱਲ ਆ ਓਏ ਦੇਖਣ ਨੂੰ ਫੋਟੋ ਜਿਹਦਾ ਬਹੁਤ ਸੋਹਣਾ ਲੱਗਦਾ ਜਦੋਂ ਪਿਛਲੀ ਵਾਰ ਆਇਆ ਸੀ ਨਾ ਮੈਂ ਰੋਡ ਤੇ ਦੇਖਦੇ ਉੱਥੇ ਮੁੜ ਗਿਆ ਸੀ ਮੈਂ ਕੀ ਕਰਨਾ ਪਰ ਹੁਣ ਆਏ ਆ ਤੇ ਰਿਐਲਿਟੀ ਪਤਾ ਲੱਗੀ ਆ ਖਾਸ ਬੱਜ ਨਹੀਂ ਹੈਗਾ ਇਦੋਂ ਤਾਂ ਆਪਣੇ ਪਿੰਡ ਵਾਲੇ ਛੱਪੜ ਸਾਫ ਹੁੰਦੇ ਸਹੀ ਗੱਲ ਆ ਬਾਈ ਮੱਝਾਂ ਨਾ ਹੁੰਦੀਆਂ ਮੈਂ ਤਾਂ ਇੱਥੇ ਤਾਂ ਮੱਝ ਦੇ ਵੀ ਨਹੀਂ ਵੜਦਾ ਸਾਡੀ ਨੇ ਲੋ ਵੀ ਅਸੀਂ ਪਹੁੰਚ ਗਏ ਰੈਸਟੋਰੈਂਟ ਦਾ ਰੈਸਟੋਰੈਂਟ ਨਾਮ ਕੀ ਆ ਰੈਸਟੋਰੈਂਟ ਦਾ ਨਾਮ ਮੈਨੂੰ ਆਪ ਖੁਦ ਨਹੀਂ ਜਾ ਬਾਹਰ ਜਾ ਕੇ ਵਿਖਾ ਦਾਂਗੇ ਰਾਜ ਰੋਇਲ ਦਰਬਾਰ ਤੇ ਬਾਕੀ ਰੋਇਲ ਦੀ ਫੀਲਿੰਗ ਤਾਂ ਆ ਰਹੀ ਆ ਵਧੀਆ ਪੋਡਕਾਸਟ ਕਰ ਰਿਹਾ ਬੰਦੇ ਦੀ ਰੋਟੀ ਪਾਣੀ ਚ ਦੇਖਦੇ ਆ ਰੋਇਲ ਫੀਲਿੰਗ ਆਉਂਦੀ ਹੈ ਜਾਂ ਨਹੀਂ ਆਉਂਦੀ ਹਾਂ ਬਾਕੀ ਤੁਸੀਂ ਵੇਖ ਸਕਦੇ ਹੋ ਵੀ ਇਹ ਜੈਪੁਰ ਉੱਥੇ ਆ ਰਾਜਸਥਾਨੀ ਮਿਰਚਾਂ ਅੰਦਰ ਜਾ ਕੇ ਕੀ ਮਾਹੌਲ ਆ ਵੈਸੇ ਮੈਂ ਪਹਿਲਾਂ ਵੀ ਆਇਆ ਜਵਾਕਾਂ ਨੂੰ ਵਿਖਾਉਂਦੇ ਪਹਿਲੀ ਵਾਰ ਆਈਫੋਨ ਕੀ ਫਾਇਦਾ ਇੰਨੇ ਪੈਸੇ ਲਾਇਆ ਦਾ ਫਿਰ ਤੁਸੀਂ ਮੇਰੇ ਪਿੱਛੇ ਵਿਊ ਵੇਖ ਰਹੇ ਹੋਗੇ ਤੇ ਜਮਾ ਹੀ ਪਰ ਥੋੜੀ ਥੋੜੀ ਗਰਮੀ ਆ ਇੱਥੇ ਉਹ ਕੀ ਵਜ੍ਹਾ ਬਹੁਤ ਜ਼ਿਆਦਾ ਵਧੀਆ ਵੀ ਮੈਂ ਪੀਣ ਲੱਗਿਆ ਹੈਲ ਕਿਉਂਕਿ ਕਿਲੇ ਅਸੀਂ ਆਗੇ ਕਿਲਾ ਜੈਗੜ੍ਹ ਅਤੇ ਬੜਾ ਔਖਾ ਚੜ੍ਹਨਾ ਥੋੜ੍ਹਾ ਜਿਹਾ ਐਨਰਜੀ ਲੈ ਕੇ ਚੱਲਾਂਗੇ ਪਹਿਲਾਂ ਬੜੀ ਲੋਅ ਹੋਊਗੀ ਆਹ ਪਤਾ ਨਹੀਂ ਤਾਂਗੇ ਕਹਿੰਦੇ ਸੀ ਇਹਨਾਂ ਨੂੰ ਕੀ ਕਹਿੰਦੇ ਹੁੰਦੇ ਸੀ ਯਾਰ ਕਿਸੇ ਨੂੰ ਪਤਾ ਹੋਵੇ ਉਹ ਟਰੈਕਟਰ ਲੈ ਆਇਆ ਯਾਰ ਆਪਾਂ ਤਾਂ ਗੱਡੀ ਨਹੀਂ ਲਿਆਂਦੇ ਗਈ ਇੱਧਰ ਆ ਗਈ ਤੋਪ ਕਾਰਖਾਨਾ ਅਤੇ ਆਹ ਸਾਡੇ ਬਾਈ ਤੋਪ ਜੀ ਜਿਹੜੇ ਬਣਾਉਂਦੇ ਸੀ ਤੋਪ ਉੱਪਰ ਜਾ ਕੇ ਦੇਖ ਲਈਏ ਅਰੇ ਗਰੀਬ ਲੋਕ ਲੱਤਾਂ ਤੋਂ ਗਰੀਬ ਚੱਲੇ ਬਰੋ ਕਿਸੇ ਕੋਲ ਬਾਈ ਖੁੱਲੇ ਪੈਸੇ ਦੋਤ ਪਿਛਲੀ ਵਾਰ ਆਇਆ ਤਾਂ ਸੀਗਾ ਪਰ ਮੈਂ ਇੱਧਰ ਨਹੀਂ ਸੀ ਆਇਆ ਆਹ ਤੁਸੀਂ ਪੜ੍ਹ ਸਕਦੇ ਹੋ ਪਾਊਚ ਕਰਕੇ ਇਹ ਆ ਤੋਪਾਂ ਬਣਾਉਣ ਦਾ ਕਾਰਖਾਨਾ ਅਤੇ ਆਹ ਵੇਖ ਲਓ ਕਿਵੇਂ ਬਣਦੀਆਂ ਸੀ ਉੱਥੇ ਤੋਪਾਂ ਬਣਦੀਆਂ ਅਤੇ ਆਹ ਦੇ ਆਹ ਭੱਠੀ ਆ ਜਿੱਥੇ ਅੱਗ ਮੱਚਦੀ ਸੀ ਅਤੇ ਆਹ ਤੁਹਾਨੂੰ ਦਿਖਾ ਦਿੰਦੇ ਹਾਂ ਆਹ ਵੇਖੋ ਇੱਥੇ ਕੋਲੇ ਕੋਲੇ ਹੁੰਦੇ ਸੀਗੇ ਹਾਂ ਵੇਖੋ ਇਹਦੇ 'ਚ ਲੱਕੜਾਂ ਪਾਈਆਂ ਜਾਂਦੀਆਂ ਸੀ ਨਹੀਂ ਜਿਹਨਾਂ ਨਾਲ ਤੋਪਾਂ ਬਣਾਉਂਦੇ ਸੀ ਅਤੇ ਆਹ ਸਾਰਾ ਜਿੱਥੇ ਤੋਪਾਂ ਬਣਦੀਆਂ ਸੀਗੀਆਂ ਦੇਖ ਲਓ ਆਹ ਪਿੱਤਲ ਦਾ ਪਿਆ ਹੈਗਾ ਪੁਰਾਣਾ ਦੇਖ ਲਓ ਸ਼ੇਰ ਦੇ ਮੂੰਹ ਦੇ ਕੁੰਡੇ ਲੱਗੇ ਆ ਉਹ ਤੇਰੀ ਸਿਰ ਵੱਜਿਆ ਲਿਬੜਦਾ ਨਹੀਂ ਇਹਨਾਂ 'ਤੇ ਦੇਖੋ ਬੈਲਟ ਚੜ੍ਹਦੀ ਸੀ ਬਰੋ ਗਾਈ ਜਾਂ ਕੂਲਰ ਆ ਪੁਰਾਣੇ ਟਾਈਮ ਦਾ ਤਾਂ ਕੀ ਹੋਇਆ ਸੀ ਜਦੋਂ ਰਾਜੇ ਹਾਰ ਗਏ ਸੀ ਨਾ ਜਿੰਨੀਆਂ ਰਾਣੀਆਂ ਸੀ ਉਹ ਰੂਮ ਆਤਮਹੱਤਿਆ ਕਰਦੀ ਸੀ ਉੱਥੇ ਜੇ ਤੁਸੀਂ ਚੱਲਣਾ ਉੱਥੇ ਰੈਸ ਕਰਨਾ ਚਾਹੁੰਦਾ ਗਾ ਅਤੇ ਇੱਥੇ ਕੁਛ ਦੀ ਆਤਮਾ ਭੜਕ ਰਹੀਆਂ ਨੇ ਹਜੇ ਵੀ ਕਈ ਕਈ ਬੰਦੇ ਫੜੇ ਜਾ ਚੁੱਕੇ ਉਹਨਾਂ ਨੂੰ ਸਾਹ ਦੀ ਕਮੀ ਹੋ ਜਾਂਦੀ ਹੈ ਕਹੋ ਅਤੇ ਅਸੀਂ ਦੇਖਦੇ ਹਾਂ ਸਾਨੂੰ ਸਾਡੇ ਨਾਲ ਕੀ ਹੁੰਦਾ ਹਾਂ ਬਾਕੀ ਇਹ ਠੰਡਾ ਠੰਡਾ ਹੈਗਾ ਕਿ ਹੁਣ ਤੁਸੀਂ ਫੜੇ ਹੋਏ ਤੁਹਾਨੂੰ ਸਾਹ ਆਉਣਾ ਹੀ
ਗੱਪ ਨਹੀਂ ਮਾਰਿਆ ਫਿਰ ਜਾ ਕੇ ਆਇਓ ਕਮਰੇ ਤੁਸੀਂ ਲੈ ਚਲ ਠੀਕ ਹੈ ਜਾਇਓ ਗਾਈਸ ਦੇਖੋ ਇਹਦੇ ਚੈਕਸਟਰ ਸਮਾਨ ਰੱਖ ਦੇ ਉਹਨੇ ਨਹੀਂ ਵੀਲਚੇਅਰ ਲੈ ਕੇ ਆਉਂਦੇ ਹੁੰਦੇ ਸੀਗੇ ਹੈਂਡੀਕੈਪ ਬੰਦਿਆਂ ਲਈ ਹਾਂ ਤੇ ਤੋਂ ਆ ਕੇ ਉਹਨਾਂ ਨੂੰ ਧੱਕਾ ਦਿੰਦੇ ਅੱਛਾ ਆ ਦੇਖੋ ਬਾਗ ਕਿੰਨਾ ਸੋਹਣਾ ਉਹ ਗੋਰੇ ਜੇ ਆਪਣੇ ਮੂਰੇ ਮੂਰੇ ਫਿਰਦੇ ਹਨ ਗੋਰੇ ਕਿਤੇ ਇੱਕ ਆਏ ਹੋਏ ਆ ਮੈਂ ਹੁਣ ਸ਼ਕਲਾਂ ਨਹੀਂ ਭੁੱਲਦੀਆਂ ਉਸਤਾਦ ਮੈਨੂੰ ਆ ਜਾ ਬ్రో ਨੇ ਆ ਹਾ ਹਾ ਦੇਖੋ ਆ ਰਾਜਾ ਬੈਠਾ ਆ ਗਾਈ ਜੀ ਰਾਜਾ ਦੇ ਚੁੱਲ੍ਹੇ ਆ ਅਸੀਂ ਭੈਣ ਰੋਟੀ ਲਾ ਕੇ ਦੇਖ ਨਹੀਂ ਨਹੀਂ ਨਿੱਕੀ ਨਿੱਕੀ ਚੁੱਲ੍ਹੇ ਆ ਹੋਰ ਚਾਹ ਗਰਮ ਕਰ ਦਿੰਦੇ ਸੀ ਇੱਥੇ ਆ ਦੇ ਆ ਦੇਖ ਵੱਡੇ ਵੱਡੇ ਚੁੱਲ੍ਹੇ ਆ ਦੇਖ ਇੱਥੇ ਟੀਵੀ ਮਾਰਦਾ ਸੀ ਗਾਈ ਸਾਨੂੰ ਤੋਪ ਲੱਭੀ ਨਹੀਂ ਤੋਪ ਮੈਨੂੰ ਤਾਂ ਪਤਾ ਕਿੱਥੇ ਆ ਇਹਨਾਂ ਨੇ ਨਹੀਂ ਕਿਹੜਾ ਘੁੰਮਣਾ ਨਹੀਂ ਤੋਪ ਦੇਖ ਕੇ ਕਹਿੰਦੇ ਅਸੀਂ ਚੱਲੀਏ ਤੀਰ ਨੇ ਜਿਹੜੇ ਕਮਾਨ ਚ ਪਾ ਕੇ ਚਲਾਏ ਜਾਂਦੇ ਸੀ ਤੇ ਆਹ ਤੀਰ ਵਾਲਾ ਭੱਠਾ ਗਾ ਇਹ ਤਾਂ ਆਹ ਗੋਲੇ ਆ ਤੋਪ ਦੇ ਆ ਇੱਧਰ ਹੋਰ ਚੀਜ਼ਾਂ ਬਣੀਆਂ ਆਹ ਤੋਪ ਆ ਆਹ ਪਤਾ ਨਹੀਂ ਮੈਨੂੰ ਕੀ ਹੈ ਤੀਰ ਨੇ ਆਹ ਤਲਵਾਰਾਂ ਪਈਆਂ ਠੀਕ ਕੋਈ ਨਹੀਂ ਇਹਨਾਂ ਨੂੰ ਚਲਾਉਣ ਵਾਲਾ ਕਿੱਡਾ ਮਰਦ ਹੋਊਗਾ ਕਹਿ ਤਲਵਾਰਾਂ ਠੀਕ ਹੀ ਆ ਗੱਲ ਭਾਰ ਦੀ ਨਹੀਂ ਬਾਈ ਆ ਆ ਮੈਨੂੰ ਸਭ ਤੋਂ ਘੈਂਟ ਲੱਗੀ ਆ ਪਤਲੀ ਜੀ ਤਲਵਾਰ ਇਹਦਾ ਨਾਂ ਨਹੀਂ ਪਤਾ ਜਿਹਨੂੰ ਜਿਹਨੂੰ ਇਹ ਸ਼ਸਤਰਾਂ ਦੇ ਨਾਮ ਪਤਾ ਹੈਗਾ ਉਹ ਮੈਨੂੰ ਦੱਸ ਦਿਓ ਕਮੈਂਟ 'ਚ ਆ ਵੇਖੋ ਇੱਧਰ ਹੋਰ ਸ਼ਸਤਰ ਪਏ ਨੇ ਸ਼ਸਤਰ ਕੀ ਜਿਹਨਾਂ ਸ਼ਸਤਰ ਪਏ ਨੇ ਆਹ ਤੋਪ ਆ ਲੱਗੀ ਜੀ ਆਹ ਕਿੱਡੀ ਸੋਹਣੀ ਤਲਵਾਰ ਆ ਯਾਰ ਸ਼ਾਇਦ ਜਾਨ ਦੇ ਦੇਣ ਮੈਨੂੰ ਇਹਨੇ ਪੁਰਾਤਨ ਤਲਵਾਰਾਂ ਜਿਹੜੀਆਂ ਜੇ ਇਹਨਾਂ ਦੀ ਨਿਲਾਮੀ ਕੀਤੀ ਜਾਵੇ ਤਾਂ ਹਜ਼ਾਰਾਂ ਲੱਖਾਂ ਦੀਆਂ ਵਿਕਣ ਵਾਲੀਆਂ ਚੀਜ਼ਾਂ ਨੇ ਆਹ ਪੁਰਾਣੇ ਆ ਬੰਦੂਕਾਂ ਨੇ ਵੀ ਕਹਾੜੀਆਂ ਕਹਿ ਦਿੰਦੇ ਆਪਾਂ ਵੈਸੇ ਸ਼ਸਤਰਾਂ ਤਰ੍ਹਾਂ ਯੂਜ ਕੀਤੀਆਂ ਜਾਂਦੀਆਂ ਸੀ ਯੁੱਧ ਦੇ ਮੈਦਾਨ 'ਚ ਲੜਨ ਲਈ ਇਹਨੂੰ ਸੰਜੋਗ ਕਿਹਾ ਜਾਂਦਾ ਹੈਗਾ ਜਿਹੜੀ ਲੋਹੇ ਦੀ ਆ ਜਿਹੜੀ ਕਿਰਪਾਨ ਦੇ ਮਾੜੇ ਮੋਟੇ ਵਾਰ ਤੋਂ ਬਚਾ ਦਿੰਦੀ ਸੀ ਜੇ ਕੋਈ ਤਗੜਾ ਰਾਜਾ ਹੁੰਦਾ ਸੀ ਤਾਂ ਇਹਨੂੰ ਵੀ ਚੀਰ ਕੇ ਕਿਰਪਾਨ ਲੰਘ ਜਾਂਦੀ ਸੀ ਆਹ ਦੇਖੋ ਚੀਰੀ ਹੋਈ ਆ ਕਿਸੇ ਮਰਦ ਦੀ ਇਹ ਬਾਈ ਚੀਰਤੀ ਸੀ ਦੇਖ ਲਾ ਚੰਗਾਲ ਲੱਗਿਆ ਨਹੀਂ ਤਲਵਾਰ ਨਾਲ ਚੀਰੀ ਹੋਈ ਆ ਹਾਂ ਤੀਰ ਨੇ ਤੇ ਆ ਢਾਲ ਆ ਆਹ ਕਮਾਨ ਆ ਜਿਹੜੇ ਟੁੱਟੇ ਹੋਏ ਨੇ ਤੁਸੀਂ ਦੇਖ ਸਕਦੇ ਵੀ ਆਪਣੇ ਪੰਜਾਬੀਆਂ ਦੇ ਹਨਾ ਯੋਧੇ ਕਿੱਡੇ ਕਿੱਡੇ ਕਮਾਨ ਤੇ ਕਿੱਡੇ ਭਾਰੇ ਭਾਰੇ ਤੀਰ ਹੁੰਦੇ ਸੀ ਸਿਵੇਂ ਪਾਤਸ਼ਾਹ ਦੇ ਤਾਂ ਛੇ ਛੇ ਫੁੱਟ ਦੇ ਤੀਰ ਹੁੰਦੇ ਸੀ ਬਰਸਿਆਂ ਵਰਗੇ ਤੇ ਇਹਦਾ ਕਮਾਨ ਹੀ ਦੇਖ ਲਓ ਇਹਦਾ ਜਵਾਕ ਖਿੱਚ ਦੇਣਗੇ ਐਡੇ ਐਡੇ ਤੀਰਾਂ ਨੂੰ ਤਾਂ ਮੈਂ ਖਿੱਚ ਦੂੰਗਾ ਤੇ ਆਪਣੇ ਮਹਾਰਾਜ ਚਲਾਉਂਦੇ ਜਿਹੜਾ ਨੌ ਟਾਂਕੀ ਕਮਾਨ ਹੈ ਉੱਧਰ ਪੈਸਟਲ ਪਿਆ ਦਿਖਾਉਣਾ ਤੁਹਾਨੂੰ ਮੈਂ ਆਹ ਬੰਦੇ ਥੱਕੇ ਦੇ ਬੈਠੇ ਆ ਆਹ ਦੇਖੋ ਸ਼ੰਖ ਵੱਡੇ ਵੱਡੇ ਆਹ ਕਿੰਨੇ ਸੋਹਣੇ ਪੈਸਟਲ ਆ ਜੇ ਇੱਕ ਅੱਧਾ ਦੇ ਦੇਣ ਤੇ ਵਧੀਆ ਬਣ ਗਏ ਆਹ ਤਲਵਾਰ ਦੇਖੋ ਕਿੰਨੀ ਡਿਫਰੈਂਟ ਆ ਕਿੰਨੇ ਡਿਫਰੈਂਟ ਜਿਹਾ ਚੜ੍ਹਾਈ ਵੇਖੋ ਚੜ੍ਹਾਈ ਪਹਿਲੇ ਗੇਅਰ 'ਚ ਚੜ੍ਹ ਰਹੀ ਆ ਲਓ ਬਈ ਅਸੀਂ ਪਹੁੰਚ ਗਏ ਇੱਧਰੋਂ ਇੱਧਰੋਂ ਠੀਕ ਲਓ ਅਸੀਂ ਪਹੁੰਚ ਗਏ ਤੁਸੀਂ ਕੁਛ ਦੇਖ ਹੀ ਲਈ ਹੋਈ ਆ ਇਹ ਹੈਗੀ ਆ ਵਰਲਡ ਦੀ ਲਾਰਜੈਸਟ ਤੋਂ ਅਤੇ ਬਾਈ ਜੀ ਨੂੰ ਬਸ ਉਹ ਦਹਿ ਗਿਆ ਜਲ ਮਹਿਲ ਦੂਰ ਅਤੇ ਆਹ ਵੇਖੋ ਦਹਿ ਗਿਆ ਇਹ ਬਾਈ ਅਲਟਰਾ ਦਾ ਫਾਇਦਾ ਆਹ ਦੇ ਪਾਣੀ ਆਉਂਦਾ ਸੀ ਇਹਦੇ 'ਚ ਡਿੱਗ ਪਿਆ ਸੀ ਬਾਈ ਆਹ ਦੇ ਇਹਦੇ 'ਚ ਪਾਣੀ ਆਉਂਦਾ ਸੀ ਆਹ ਦੇਖੋ 5 ਕਿਲੋਮੀਟਰ ਤੱਕ ਬਾਈ ਜਿੰਨਾ ਪਾਣੀ ਸੀ ਪਹਾੜ ਦਾ ਉਹ ਇਹਦੇ 'ਚ ਆਉਂਦਾ ਸੀ ਲਓ ਗਾਈ ਜੀ ਅਸੀਂ ਜੈਪੁਰ ਸਾਰਾ ਘੁੰਮ ਲਿਆ ਅਤੇ ਸਾਰੇ ਕਿਲ੍ਹੇ ਕੋਲ ਦੇਖ ਲਏ ਅਤੇ ਅੱਧੇ ਕਿਲ੍ਹੇ ਤੁਹਾਨੂੰ ਦਿਖਾ ਤੇ ਅੱਧੇ ਕਿ ਦਿਖਾਈ ਨਹੀਂ ਕਿਉਂਕਿ ਥੱਕ ਗਏ ਸੀ ਅਤੇ ਹੁਣ ਅਸੀਂ ਚੱਲੇ ਹਾਂ ਜੋਧਪੁਰ ਅਤੇ ਰਸਤੇ 'ਚ ਜੇ ਦਿਨ ਹੋਇਆ ਅਜਮੇਰ ਹੋਵਾਂਗੇ ਨਹੀਂ ਤਾਂ ਸਿੱਧਾ ਸਵੇਰੇ ਮਿਲਾਂਗੇ।